ਪੰਜਾਬ ਸਰਕਾਰ ਕਿਸਾਨਾਂ ਨੂੰ ਕਣਕ ਅਤੇ ਝੋਨੇ ਦੇ ਫਸਲੀ ਚੱਕਰ ਵਿੱਚੋਂ ਕੱਢਣ ਅਤੇ ਫਸਲੀ ਵੰਨ ਸਮਾਨਤਾ ਨੂੰ ਹੁਲਾਰਾ ਦੇਣ ਦੇ ਮੰਚ ਤੇ ਭਾਵੇਂ ਨਾਕਾਮ ਰਹੀ ਹੈ, ਪਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਚਾਰ ਅਗਾਂਹਵਾਧੋ ਕਿਸਾਨਾਂ ਨੇ ਇੱਕ ਸਮੂਹ ਨੇ ਇਸ ਟੀਚੇ ਨੂੰ ਸਰਕਰ ਵਿਖਾਇਆ। ਇਹਨਾਂ ਕਿਸਾਨਾਂ ਨੇ ਹੁਸ਼ਿਆਰਪੁਰ ਵਿਚਲੇ ਆਪਣੇ ਛੋਟੇ ਛੋਟੇ ਫਾਰਮ ਹਾਊਸਾਂ ਤੇ ਸੇਬਾਂ ਦੀ ਸਫਲਤਾਪੂਰਵਕ ਕਾਸ਼ਤ ਕੀਤੀ ਹੈ। ਹੁਸ਼ਿਆਰਪੁਰ ਅਜਿਹਾ ਕਰਨ ਵਾਲਾ ਪੰਜਾਬ ਦਾ ਪਹਿਲਾ ਸੂਬਾ ਹੈ। ਕਣਕ ਅਤੇ ਝੋਨੇ ਪੰਜਾਬ ਦੀਆਂ ਦੋ ਪ੍ਰਮੁੱਖ ਫਸਲਾਂ ਰਹੀਆਂ ਨੇ ਅਤੇ ਕਿਸੇ ਨੇ ਵੀ ਕਦੇ ਇਸ ਖਿੱਤੇ ਵਿੱਚ ਸੇਬਾਂ ਦੀ ਕਾਸ਼ਤ ਬਾਰੇ ਨਹੀਂ ਸੋਚਿਆ। ਉਂਝ ਵੀ ਪੰਜਾਬ ਜਿੱਥੇ ਫਲਾਂ ਦੇ ਨਾਂ ਤੇ ਕਿੰਨੂ, ਜਾਮਨ, ਅੰਬਾਂ ਅਤੇ ਲੀਚੀ ਦਾ ਰਾਜ ਹੈ, ਉਸ ਪੰਜਾਬ ਵਿੱਚ ਸੇਬਾਂ ਦੀ ਪੈਦਾਵਾਰ ਕਰਕੇ ਅਸੰਭਵ ਜਿਹੇ ਲੱਗਦੇ ਫਸਲੀ ਵੰਨ ਸਵੰਨਤਾ ਦੇ ਟੀਚੇ ਨੂੰ ਸਰ ਕਰਨਾ ਟੇਢੀ ਖੀਰ ਮੰਨਿਆ ਜਾਂਦਾ ਹੈ। ਪਰ ਕਿਸਾਨ ਤੋਂ ਬਾਗਬਾਨ ਬਣੇ ਡਾਕਟਰ ਗੁਰਿੰਦਰ ਸਿੰਘ ਬਾਜਵਾ ਅਤੇ ਉਹਨਾਂ ਦੇ ਦੋ ਦੋਸਤਾਂ ਵਿੱਚੋਂ ਇੱਕ ਹਰਮਨ ਸਿੰਘ ਰੰਧਾਵਾ ਅਤੇ ਹੁਸ਼ਿਆਰਪੁਰ ਚਿੰਤਪੁਰਨੀ ਸੜਕ ਤੇ ਸਥਿਤ ਆਪਣੇ ਬਾਗਾਂ ਵਿੱਚ ਸੇਬ ਦੀ ਕਾਸ਼ਤ ਕਰਕੇ ਇਸ ਔਖੇ ਟੀਚੇ ਨੂੰ ਪੂਰਾ ਕਰ ਵਿਖਾਇਆ। ਡਾਕਟਰ ਬਾਜਵਾ ਨੇ ਸਾਲ 2012 ਦੇ ਵਿੱਚ 2 ਏਕੜ ਰਕਬੇ ਦੇ ਵਿੱਚ ਸੇਬਾਂ ਦੇ 400 ਬੂਟੇ ਲਾ ਕੇ ਵੱਡਾ ਜੋਖਮ ਲਿਆ ਸੀ, ਪਰ ਹੁਣ ਇਹਨਾਂ ਬੂਟਿਆਂ ਨੂੰ ਪੂਰਾ ਫਲ ਲੱਗਦਾ ਹੈ ਜੋ ਤੁੜਾਈ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸੇ ਤਰ੍ਹਾਂ ਹਰਨਾਮ ਸਿੰਘ ਦੇ ਬਾਗਾਂ ਵਿੱਚ ਵੀ ਹਰੇ ਤੋਂ ਲਾਲ ਹੁੰਦੇ ਸੇਬਾਂ ਨੂੰ ਅੱਖੀਂ ਦੇਖਿਆ ਜਾ ਸਕਦਾ ਹੈ। ਇਹਨਾਂ ਕਾਸ਼ਤਕਾਰਾਂ ਦੀ ਸਫਲਤਾ ਅਤੇ ਮਿਹਨਤ ਦਾ ਮੁੱਲ ਪੈਂਦਾ ਵੇਖ ਸ਼ਿਵਾਲਕ ਦੀਆਂ ਪਹਾੜੀਆਂ ਵਿੱਚ ਵਸੇ ਪਿੰਡਾਂ ਦੇ ਕਈ ਕਿਸਾਨ ਇਸ ਪਾਸੇ ਵੱਲ ਤੁਰਨ ਲਈ ਪ੍ਰੇਰਿਤ ਹੋਏ ਹਨ। ਆਪਣੀ ਸਫਲਤਾ ਤੋਂ ਬਾਗੋ ਬਾਗ ਬਾਗਬਾਨੀ ਵਿਕਾਸ ਅਫਸਰ ਡਾਕਟਰ ਗੁਰਿੰਦਰ ਸਿੰਘ ਨੇ ਕਿਹਾ ਹੈ ਕਿ ਸ਼ਿਵਾਲਕ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਵਸੇ ਇਲਾਕੇ ਵਿਚਲੇ ਮੌਸਮੀ ਹਾਲਾਤ ਜਿੱਥੇ ਤਾਪਮਾਨ 5 ਤੋਂ 37 ਤੋਂ 38 ਡਿਗਰੀ ਦਰਮਿਆਨ ਰਹਿੰਦਾ ਹੈ, ਉੱਥੇ ਉਹਨਾਂ ਨੂੰ ਲੰਬੀ ਸਮੇਂ ਤੋਂ ਅਛੂਤੀ ਰਹੀ ਸੇਬਾਂ ਦੀ ਫਸਲ ਦਾ ਤਜਰਬਾ ਕਰਨ ਦਾ ਬਲ ਬਖਸ਼ਿਆ। ਡਾਕਟਰ ਬਾਜਵਾ ਨੇ ਪੂਰੇ ਜੋਬਨ ਤੇ ਆਈ ਆਪਣੀ ਸੇਬਾਂ ਦੀ ਫਸਲ ਵਿਖਾਉਂਦਿਆਂ ਕਿਹਾ ਕਿ ਗਰਮੀਆਂ ਦੇ ਦਿਨਾਂ ਵਿੱਚ ਜਦੋਂ ਰਾਤ ਨੂੰ ਮੈਂ ਆਪਣੇ ਫਾਰਮਾਂ ਦੀ ਗੇੜੀ ਮਾਰੀ ਤਾਂ ਵੇਖਿਆ ਕਿ ਤਾਪਮਾਨ 5 ਤੋਂ 10 ਡਿਗਰੀ ਦਰਮਿਆਨ ਰਹਿੰਦਾ ਹੈ, ਜੋ ਕਿ ਸੇਬ ਦੇ ਰੁੱਖਾਂ ਦੇ ਲਈ ਲੋੜੀਂਦਾ ਬਿਲਕੁਲ ਆਦਰਸ਼ ਤਾਪਮਾਨ ਸੀ। ਸੇਬਾਂ ਦੀ ਡੋਰਸੈਟ ਯਾਨੀ ਕਿ ਗੋਲਡਨ ਐਪਲ ਅਤੇ ਅੰਨਾ ਕਿਸਮ ਲਈ ਤਾਂ ਇਹ ਤਾਪਮਾਨ ਹੋਰ ਵੀ ਢੁਕਵਾਂ ਸੀ। ਲਿਹਾਜ਼ਾ ਆਪਣੀ ਤਿਆਰੀ ਮੁਕੰਮਲ ਕਰਨ ਮਗਰੋਂ 2012 ਵਿੱਚ ਪਾਲਮਪੁਰ ਤੋਂ ਸੇਬਾਂ ਦੇ 20-15 ਬੂਟੇ ਲਿਆ ਕੇ ਲਾਏ। ਉਹਨਾਂ ਕਿਹਾ ਕਿ ਅੱਜ ਨਤੀਜਾ ਤੁਹਾਡੇ ਸਾਹਮਣੇ ਹੈ। ਉਹਨਾਂ ਕਿਹਾ ਹੈ ਕਿ ਇੱਕ ਖੇਤ ਵਿੱਚੋਂ ਲਗਭਗ ਔਸਤਨ 20 ਕਿਲੋ ਫਲ ਨਿਕਲਦਾ ਹੈ। ਉਹਨਾਂ ਪਿਛਲੇ ਸਾਲ ਤਜਰਬੇ ਵਿੱਚੋਂ ਮੁਕਾਮੀ ਫਲ ਮਾਰਕੀਟ ਵਿੱਚ ਸੇਬਾਂ ਦੇ 2 ਬਕਸੇ 20 ਕਿਲੋ ਪ੍ਰਤੀ ਬਕਸਾ ਭੇਜੇ ਸਨ ਅਤੇ ਥੋਕ ਭਾਅ ਦੇ ਰੂਪ ਵਿੱਚ ਉਹਨਾਂ ਨੂੰ 50 ਰੁਪਏ ਪ੍ਰਤੀ ਕਿਲੋ ਮੁੱਲ ਮਿਲਿਆ। ਉਹਨਾਂ ਨੇ ਕਿਹਾ ਕਿ ਪੂਰੇ ਹਿਸਾਬ ਕਿਤਾਬ ਕੀਤੇ ਸਾਹਮਣੇ ਆਇਆ ਕਿ ਪ੍ਰਤੀ ਏਕੜ ਸਾਲਾਨਾ ਘੱਟੋ ਘੱਟ 1 ਲੱਖ ਰੁਪਏ ਦੀ ਕਮਾਈ ਹੋ ਸਕਦੀ ਹੈ। ਬਿਊਰੋ ਰਿਪੋਰਟ, ਸਿੱਖ ਨਿਊਜ਼ ਐਕਸਪ੍ਰੈਸ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।